ਕਠੂਆ ਸਟਾਰ ਦੇ ਵਿੱਚ ਮੈਂ ਤੁਹਾਡਾ ਬਹੁਤ ਬਹੁਤ ਮਲਹਾਰ ਕਰਨਾ। ਔਰ ਅੱਜ ਕਠੂਆ ਸਟਾਰ ਦੀ ਟੀਮ ਜਿਹੜੀ ਹੈ ਉਹ ਜਾ ਕਰਦੀ ਹੈ ਹਿਮਾਚਲ ਦੇ ਵੱਖੀ, ਔਰ ਅੱਜ ਤੁਹਾਨੂੰ ਦੱਸਣ ਜਾ ਕਰਦੀ ਹੈ ਉੱਥੇ ਜਿਹੜਾ ਹੈ ਨੂਰਪੁਰਾ ਫੋਰਟ ਜਿਹੜਾ ਹੈ ਉੱਥੇ ਹੈ, ਇੱਕ ਕਿਲ੍ਹਾ ਹੈ, ਔਰ ਕਿਲ੍ਹੇ ਦੀ ਜਿਹੜੀ ਹੈ ਸੁੰਦਰਤਾ ਜਿਹੜੀ ਹੈ ਉਹ ਕਠੂਆ ਸਟਾਰ ਦੇ ਮਾਧਿਅਮ ਰਾਹੀਂ ਜਿਹੜੀ ਹੈ ਉਹ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਗਾ। ਅਤੇ ਆਓ ਲੈ ਚੱਲ ਜਾ ਤੁਹਾਨੂੰ ਨੂਰਪੁਰ ਫੋਰਟ ਹਿਮਾਚਲ ਦੇ ਵਿੱਚ। ਅੱਜ ਅਸੀਂ ਤੁਹਾਨੂੰ ਲਈ ਜਾ ਕਰਨੇ ਹਾਂ ਹਿਮਾਚਲ ਦੀ ਸਵਰਗ ਧਰਤੀ ਪਰ, ਅਤੇ ਆਓ ਲੈ ਚੱਲ ਜੇ ਤੁਹਾਨੂੰ ਉਸ ਪਾਸੇ। ਹਿਮਾਚਲ ਦਾ ਪ੍ਰਵੇਸ਼ ਦੁਆਰ ਜਿਹੜਾ ਉਹ ਆ ਚੁੱਕੇ ਦਾ, ਇਹਦੇ ਕੰਨੇ ਕੰਨੇ ਕਿਆ ਹਿਮਾਚਲ ਦੇ ਵਿੱਚ ਇਸਲੇ ਜਿਹੜਾ ਹੈ ਨੈਸ਼ਨਲ ਹਾਈਵੇ ਦਾ ਕੰਮ ਲੱਗੇਦਾ, ਬੜਾ ਜ਼ੋਰੇ 'ਚ ਕੰਮ ਲੱਗੇਦਾ, ਔਰ ਦਿਨ ਰਾਤ ਲਗਭਗ ਇਸ ਨੈਸ਼ਨਲ ਹਾਈਵੇ ਦਾ ਕੰਮ ਜ਼ੋਰੇ ਪਰ। ਅਤੇ ਅਸ ਜਿਹੜਾ ਹੈ ਹੁਣ ਪੁੱਜੀ ਗਏ ਹੈ ਨੂਰਪੁਰ ਕਿਲ੍ਹੇ ਪਰ, ਔਰ ਇੱਥੇ ਆਕਰਸ਼ਣ ਦਾ ਕੇਂਦਰ ਜਿਹੜਾ ਉਹ ਬਣੀ ਰਹਿੰਦਾ। ਜੀਆਂ ਅਸੀਂ ਇੱਥੇ ਪੁੱਜੇ ਅਤੇ ਉੱਥੇ ਜਿਹੜੀ ਹੈ ਫਰੀ ਲੰਗਰ ਸੇਵਾ ਜਿਹੜੀ ਸੀ ਉਹਦਾ ਆਯੋਜਨ ਹੋਇਆ ਹਾਂ, ਔਰ ਲੋਕ ਜਿਹੜਾ ਹੈ ਫਰੀ ਲੰਗਰ ਸੇਵਾ ਦਾ ਜਿਹੜਾ ਹੈ ਉਹ ਆਨੰਦ ਵੀ ਲਿਆ ਕਰਦੇ ਹੈ। ਅਤੇ ਆਓ ਹੁਣ ਅੱਗੇ ਲੈ ਚੱਲ ਜਾ ਤੁਹਾਨੂੰ ਇਸ ਕਿਲ੍ਹੇ ਦੇ ਅੰਦਰ। ਜਿਸਲੇ ਇਹਦੇ ਅੰਦਰ ਚੱਲ ਚੱਲਦਾ ਅਤੇ ਬੜਾ ਖੂਬਸੂਰਤ ਨਜ਼ਾਰਾ ਜਿਹੜਾ ਹੈ ਉਹ ਲੁਭਦਾ। ਅਤੇ ਇੱਕ ਗੱਲ ਹੋਰ ਸੁਣਾ, ਨੂਰ ਜਹਾਂ ਦੇ ਆਗਮਨ 'ਚ ਗੈ ਇਸ ਸ਼ਹਿਰ ਦਾ ਨਾਂ ਜਿਹੜਾ ਹਾ ਉਹ ਨੂਰਪੁਰ ਪਿਆ ਹਾ। ਇਹਦਾ ਪਹਿਲੇ ਜਿਹੜਾ ਨਾਂ ਹਾ ਉਹ ਦਮੜੀ ਹਾ, ਅਤੇ ਇੱਥੇ ਜਿਹੜਾ ਇੱਕ ਰਾਜਾ ਹੈ ਔਰ ਉਹਦੀ ਪਤਨੀ ਦਾ ਨਾਂ ਨੂਰ ਜਹਾਂ, ਬੜੀ ਖੂਬਸੂਰਤੀ ਹਾਂ। ਔਰ ਜਿਸਲੇ ਇੱਥੇ ਪੁੱਜੀਆਂ ਔਰ ਉਹ ਇੱਥੇ ਰਹੀਆਂ ਔਰ ਉਹਦੇ ਨਾਂ ਕੰਨੇ ਕਿਆ ਇੱਥੇ ਜਿਹੜਾ ਹੈ ਨੂਰ ਜਹਾਂ ਦੇ ਨਾਂ ਕੰਨੇ ਕਿ ਇੱਥੇ ਜਿਹੜਾ ਹੈ ਨੂਰਪੁਰ ਜਿਹੜਾ ਹੈ ਇਹਦਾ ਨਾਂ ਪਿਆ। ਤੁਸੀਂ ਦੇਖੀ ਦੇ ਹੋ ਇੱਥੇ ਰਾਣੀ ਦਾ ਤਲਾਬ ਵੀ ਹੈ, ਕੂਆਂ ਵੀ ਹੈ ਖੂਬਸੂਰਤ, ਔਰ ਸੈਲਾਨੀ ਜਿਹੜੇ ਨੇ ਉਹ ਬੜੀ ਬੜੀ ਦੂਰਾਂ ਜਿਹੜੇ ਨੇ ਉਹ ਇੱਥੇ ਆਉਂਦੇ ਨੇ। ਇੱਥੇ ਭਗਵਾਨ ਸ਼੍ਰੀ ਬ੍ਰਜ ਰਾਜ ਸਵਾਮੀ ਹੁੰਦਾ ਮੰਦਿਰ ਵੀ ਹੈ। ਇੱਥੇ ਬੜੀ ਦੂਰਾਂ ਦੂਰਾਂ ਵਿਦੇਸ਼ ਥਾਵਾਂ ਵਾਸਤੇ ਸੈਲਾਨੀ ਵੀ ਜਿਹੜੇ ਨੇ ਉਹ ਇੱਥੇ ਘੁੰਮਣ ਆਉਂਦੇ ਨੇ। ਤਾਂ ਦੀ ਟੀਮ ਜਿਹੜੀ ਸੀ ਅੱਜ ਤੁਹਾਨੂੰ ਹਿਮਾਚਲ ਦੇ ਵਿੱਚ ਨੂਰਪੁਰ ਕਿਲ੍ਹਾ ਹੈ ਉੱਥੇ ਜਿਹੜੀ ਸੀ ਲਈ ਪੁੱਜਦੀ ਸੀ। ਤੁਸੀਂ ਤਸਵੀਰਾਂ ਜਿਹੜੀਆਂ ਉਹ ਦੇਖੀ ਵੀ ਲਈਆਂ ਕਿ ਕਿੰਨਾ ਖੂਬਸੂਰਤ ਨਜ਼ਾਰਾ ਜਿਹੜਾ ਹੈ। ਲੇਕਿਨ ਇੱਕ ਥੋੜ੍ਹੀ ਜਿਹੀ ਕਮੀ ਦੀ ਗੱਲ ਕਰਚਾ ਤਾਂ ਇੱਥੇ ਥੋੜ੍ਹੀ ਜਿਹੀ ਕਮੀ ਦੀ ਜਿਹੜੀ ਹੈ ਹਿਮਾਚਲ ਸਰਕਾਰ ਕੀ ਆਖਣਾ ਚਾਹੇਗੀ ਕਿ ਸਾਡੇ ਜਿਹੜੇ ਨੇ ਇਤਿਹਾਸਿਕ ਜਿਹੜੇ ਕਿਲ੍ਹੇ ਨੇ ਉਹਨੇ ਕੀ ਥੋੜ੍ਹਾ ਸੁਧਾਰ ਕੀਤਾ ਜਾ, ਕਿਉਂਕਿ ਅਗਰ ਗੱਲ ਕਰਚਾ ਤਾਂ ਇਸ ਕਿਲ੍ਹੇ ਦੀ ਇਸੀ ਕੋਈ ਵੀ ਸੁਧਾਰ ਜਿਹੜਾ ਹੈ ਉਹ ਨਹੀਂ ਕੀਤਾ ਗਿਆ ਹਿਮਾਚਲ ਸਰਕਾਰ ਤਰਫੋਂ। ਅਗਰ ਇਹਦਾ ਸੁਧਾਰ ਕੀਤਾ ਜਾ ਤਾਂ ਮੈਨੂੰ ਲੱਗਦਾ ਕਿ ਇੱਥੇ ਸੈਲਾਨੀ ਜਿਹੜੇ ਨੇ ਉਹ ਬੜੀ ਚੜੀਆ ਜਿਹੜੇ ਨੇ ਉਹ ਇੱਧਰ ਆਂਗਨ, ਜਿਹਦੇ ਕਰਨੇ ਜਿਹੜਾ ਆ ਇਵੇਂ ਵੀ ਹਿਮਾਚਲ ਜਿਹੜਾ ਟੂਰਿਸਟ ਆ ਆਖਿਆ ਗਿਆ। ਲੇਕਿਨ ਜੀਆਂ ਅੱਜ ਅੱਜ ਇਸ ਨੂਰਪੁਰ ਕਿਲ੍ਹੇ ਦੇ ਵਿੱਚ ਪੁੱਜੇ ਔਰ ਇਹਦੀ ਜਿਹੜੀ ਹੈ ਤਾਂ ਬੜੀ ਖੂਬਸੂਰਤ ਜਗ੍ਹਾ ਹੈ, ਲੇਕਿਨ ਇਹਦੀ ਦੁਰਦਸ਼ਾ ਜਿਹੜੀ ਹੈ ਉਹ ਬੜੀ ਖਰਾਬ ਹੈ। ਇਸ ਗੱਲ ਉਸੀ ਸੁਧਾਰਿਆ ਜਾ। ਅਤੇ ਅੱਜ ਦਾ ਜਿਹੜਾ ਸਾਡਾ ਬਲਾਗ ਵੀ ਹੈ ਆਹਾ ਔਰ ਇੱਕ ਸਟੋਰੀ ਵੀ ਹੈ ਇਹੀ ਕਿ ਆਪੂ ਵੀ ਘੁੰਮਣਾ ਹਾਂ ਅਤੇ ਤੁਹਾਨੂੰ ਸਾਰੇ ਹੀ ਲੋਕਾਂ ਕੀ ਜਿਹੜਾ ਘੁੰਮਾਉਣਾ ਹਾਂ, ਔਰ ਇਹਦੇ ਸਾਡੇ ਕਠੂਆ ਸਟਾਰ ਦੇ ਮਾਧਿਅਮ ਰਾਹੀਂ ਜਿਹੜਾ ਹੈ ਤੁਸੀਂ ਜਿਹੜਾ ਅੱਜ ਇਸ ਕਿਲ੍ਹੇ ਦਾ ਖੂਬਸੂਰਤ ਨਜ਼ਾਰਾ ਜਿਹੜਾ ਹੈ ਉਹ ਦੇਖਿਆ। ਅਤੇ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।